ਕੀ ਹਾਲ ਨੇ ਭਾਜੀ? ਸਤਿ ਸ਼੍ਰੀ ਅਕਾਲ ਜੀ। ਕੌਣ ਵੀਰੇ? ਮੈਂ ਭਾਜੀ ਪਛਾਣਿਆ ਨੀ। ਓ ਨੋ, ਮੈਂ ਭਾਜੀ ਰਾਈਟਰ। ਆ ਪਿੱਛੇ ਅਵਾਰਡ ਫੰਕਸ਼ਨ ਆਇਆ ਸੀ, ਬੈਸਟ ਰਾਈਟਰ ਮਤਲਬ ਨੋਮੀਨੇਟ ਹੋਇਆ ਸੀ ਮੈਂ। ਤੁਸੀਂ ਦੇਖਿਆ ਨੀ ਮੈਨੂੰ? ਬੁੱਕ ਤਾਂ ਬੜੀ ਮੋਟੀ ਚੱਕੀ ਹੈ ਭਾਈ, ਤਕੜੇ ਰਾਈਟਰ ਹੈ ਨਾ, ਬਹੁਤ ਕੁਝ ਲਿਖਦੇ ਨੇ। ਕਰੋ ਪੇਸ਼ ਕੋ ਪੇਸ਼ ਕਰ ਪੇਸ਼ ਕਰਦੇ ਆ ਭਾਜੀ, ਨਜ਼ਮ ਥੋੜੀ। ਤੁਸੀਂ ਮੈਨੂੰ ਪਛਾਣਿਆ ਨੀ, ਮੈਂ ਬੈਸਟ ਰਾਈਟਰ। ਆ ਪਿੱਛੇ ਅਵਾਰਡ ਨਹੀਂ ਹੋਇਆ ਸੀ, ਮੈਂ ਮਿਸ ਕਰਤੇ। ਅੱਛਾ, ਉਹ ਸਾਡੇ ਨਾਲ ਜਿੱਥੇ ਅਵਾਰਡ ਹੁੰਦੇ ਨਾਲ ਹੀ ਮੱਲਾ, ਉਹ ਸਾਨੂੰ ਵੜਨ ਨਹੀਂ ਦਿੰਦੇ, ਫਿਰ ਸਾਡੇ ਮੱਲੇ ਵਾਲੇ ਆਪ ਹੀ ਕਰਾ ਲੈਂਦੇ ਅਵਾਰਡ। ਓ, ਤਾਂ ਹੀ ਨਹੀਂ ਦੇਖਿਆ। ਹਾਂਜੀ, ਮੈਂ ਐਤਕੀ ਦਾ ਆਇਆ ਸਾਲ ਦਾ ਬੈਸਟ ਬਕਵਾਸ ਰਾਈਟਰ ਸੀਗਾ ਜੀ। ਓ, ਕੀ ਬਾਤ ਹੈ, ਕਿੱਦਾਂ ਲੱਗ ਰਿਹਾ ਸਰ ਤੁਹਾਨੂੰ? ਭਾਈ, ਐਡੇ ਐਡੇ ਵੱਡੇ ਅਹੁਦੇ ਵਾਲੇ ਬੰਦੇ ਦੇ ਸਾਹਮਣੇ ਬਹਿ ਕੇ ਉਹਨਾਂ ਦੇ ਰੂਬਰੂ ਹੋ ਕੇ ਬਸ ਮਾਣ ਮਹਿਸੂਸ ਹੋ ਰਿਹਾ ਭਾਈ। ਹਾਂਜੀ, ਕੀ ਲੱਗ ਰਿਹਾ? ਓਏ ਹੈ ਭਾਈ, ਕੌਣ ਮੈਨੂੰ ਬੈਠੇ ਤਾਂ ਹੈ? ਨਹੀਂ, ਮੈਨੂੰ ਕਹਿੰਦੇ ਸ਼ਿਵ ਤੇ ਜੋਤ ਨੇ ਆਣਾ। ਸ਼ਿਵ ਤਾਂ ਹੈ, ਜੋਤ ਕਿੱਥੇ? ਜੋਤ ਕੱਲੇ ਆ ਗਿਆ, ਜੋ ਸੁੱਤਾ ਪਿਆ। ਜੋ ਸੁੱਤਾ ਪਿਆ, ਚਲੋ ਆਪਾਂ ਐ ਕਰਦੇ ਆ, ਫੀਲ ਲੈਨੇ ਆ ਸ਼ਿਵ ਜੋ ਤੁਸੀਂ ਹੋ। ਠੀਕ ਹੈ, ਕਰੋ ਫੀਲ। ਤੁਸੀਂ ਰਾਈਟਰ ਹੋ, ਯੂ ਕੈਨ ਫੀਲ ਬੈਟਰ, ਹਨਾ? ਇਮੇਜਿਨ ਵਧੀਆ ਕਰ ਸਕਦੇ ਹੋ ਤੁਸੀਂ। ਕੀ ਬਾਤ ਹੈ ਭਾਜੀ, ਮੈਂ ਰਾਈਟਰ, ਕਮਾਲ ਦਾ ਰਾਈਟਰ ਆ ਭਾਜੀ। ਬਸ ਫੀਲ ਨਾਲ ਲਿਖਦਾ ਭਾਜੀ। ਮੰਨ ਗਏ ਜੀ, ਮੰਨ ਗਏ, ਮੰਨ ਗਏ, ਮੰਨ ਗਏ। ਬਸ ਸਾਡਾ ਹੀ ਕੰਮ ਹੈ ਮਨਾਉਣਾ, ਇਹ ਤਾਂ ਕੋਈ ਅੱਜ ਕੱਲ੍ਹ ਮੰਨਦੇ ਹੀ। ਅਸੀਂ ਤਾਂ ਕਿਹੜਾ ਬਣਾ ਲੈਣੇ ਭਾਜੀ, ਧੱਕੇ ਨਾਲ। ਹਾਂ ਭਾਜੀ, ਫੀਲ ਲੈ ਕੇ ਲਿਖੀਦਾ। ਮੈਂ ਭਾਜੀ ਇਹੋ ਜਿਹਾ ਰਾਈਟਰ, ਤੁਰਿਆ ਫਿਰਦਾ ਲਿਖਦਾ, ਟਿਕ ਕੇ ਨਹੀਂ ਬਹਿ ਸਕਦਾ ਕਦੇ। ਸੱਚੀ ਬਹੁਤ ਵਧੀਆ ਲੱਗਿਆ ਤੁਹਾਨੂੰ? ਮੈਂ ਭਾਜੀ ਪਹਾੜਾਂ ਤੇ ਆ ਕੇ ਲਿਖਦਾ ਗਾਣੇ, ਫੀਲ ਆਉਂਦਾ ਨਾ ਨੇਚਰ। ਫੀਲ, ਇੱਕ ਵਾਰ ਤਾਂ ਮੈਂ ਪਹਾੜਾਂ ਤੇ ਲਿਖਦਾ ਰਹਿੰਦਾ, ਚੀਨ ਵਾਲਾ ਬਾਰਡਰ ਟੱਪ ਗਿਆ ਸੀ ਭਾਜੀ। ਫਿਰ ਸਹੀ ਸਲਾਮਤ ਆ ਗਏ ਵਾਪਸ? ਨਹੀਂ, ਉਹ ਚੀਨ ਵਾਲੇ ਨੇ ਫੜ ਲਿਆ ਸੀ ਸੈਣਾ ਨੇ। ਅੱਛਾ ਭਾਜੀ, ਉਹਨਾਂ ਨੇ ਮੇਰੇ ਗਾਣੇ ਸੁਣੇ, ਕਹਿੰਦੇ ਤੇਰੇ ਗਾਣੇ ਤਾਂ ਇੱਕੋ ਜਿਹੇ ਆ। ਮੈਨੂੰ ਭਾਜੀ ਗੁੱਸਾ ਚੜ ਗਿਆ। ਇੱਕੋ ਜਿਹੇ ਕਿਵੇਂ? ਇੱਕੋ ਜਿਹੇ ਲੱਗਦੇ ਕਹਿੰਦੇ ਤੇਰੇ ਸਾਰੇ ਗਾਣੇ। ਮੈਂ ਚੀਨ ਵਾਲੇ ਨੂੰ ਕਹਾਂ, ਮੈਂ ਕਿਹਾ ਤੁਹਾਡੇ ਸਾਰੇ ਬੰਦੇ ਦੀਆਂ ਸ਼ਕਲਾਂ ਇੱਕੋ ਹੀ ਲੱਗਦੀਆਂ, ਮੈਂ ਕੁਛ ਕਿਹਾ? ਗੁੱਡ ਪੰਚ, ਗੁੱਡ ਪੰਚ। ਹਾਂਜੀ, ਮੈਂ ਭਾਜੀ ਕਿਤੇ ਵੀ ਪਹੁੰਚ ਜਾਣਾ। ਮੈਂ ਤਾਂ ਇੱਕ ਵਾਰ ਪਾਕਿਸਤਾਨ ਵਾਲਾ ਬਾਰਡਰ ਟੱਪ ਗਿਆ ਸੀ ਭਾਜੀ। ਅੱਛਾ, ਉਦੋਂ ਕੀ ਬਣਿਆ ਭਾਈ? ਉਹਨਾਂ ਨੇ ਫੜ ਲਿਆ ਜਦੋਂ ਉਹਨਾਂ ਨੇ ਮੇਰੀ ਡੈਰੀ ਪੜੀ। ਹਾਂ, ਉਹਨਾਂ ਨੇ ਭਾਜੀ ਮੈਂ ਨੌਕਰੀ ਤੇ ਰੱਖ ਲਿਆ। ਅੱਛਾ, ਨੌਕਰੀ ਵੀ ਇਹੋ ਜੀ ਭਾਜੀ, ਜਿਹੜੇ ਬੰਦਿਆਂ ਨੂੰ ਉਹਨਾਂ ਨੇ ਫਾਂਸੀ ਦੇਣੀ ਸੀ, ਉਹ ਬੰਦਿਆਂ ਨੂੰ ਕਹਿਤਾ ਕਿ ਇਹਦੇ ਗਾਣੇ ਸੁਣਾ ਦੋ, ਆਪ ਹੀ ਮਰ ਜਾਣਗੇ ਭਾਜੀ। ਬੜੇ ਬੰਦੇ ਮਾਰੇ ਮੈਂ। ਮੈਂ ਤੁਹਾਨੂੰ ਦੱਸਾਂ, ਤੁਸੀਂ ਹਾਸੀਆਂ ਖੇਡੀਆਂ 'ਚ ਟਰਾਈ ਕਰ ਲਓ। ਹਾਂਜੀ, ਲਿਖਣ ਲਿਖਾਉਣ 'ਚ ਤੁਹਾਡਾ ਕੁਛ ਵੱਟਿਆ ਨਹੀਂ ਜਾਣਾ। ਇਸ ਤਰ੍ਹਾਂ ਜੇ ਤੁਸੀਂ ਖਾਲੀ ਕਾਪੀਆਂ ਚੱਕੀ ਫਿਰਦੇ ਹੋ ਤੇ ਤੁਸੀਂ ਕੋਈ ਹਾਸੀ ਮਜ਼ਾਕ ਵਾਲਾ ਪ੍ਰੋਗਰਾਮ ਕਰੋ। ਅੱਛਾ ਜੀ, ਉਹਦੇ 'ਚ ਤੁਸੀਂ? ਨਹੀਂ ਭਾਜੀ, ਹਾਸੀ ਮਜ਼ਾਕ ਹੀ ਹੁੰਦਾ ਮੇਰਾ। ਮੈਂ ਭਾਜੀ ਪਰਸੋਂ ਆਪਦਾ ਲਿਖਿਆ ਗਾਣਾ ਸੁਣਾਇਆ, ਹਜ਼ਾਰਾਂ ਦਾ ਇਕੱਠ। ਕੁਛ ਪੇਸ਼ ਕਰੋਗੇ ਕੀ? ਮੈਂ ਭਾਜੀ ਬਸ ਉੱਥੇ ਸੁਣਾਇਆ, ਮੈਂ ਤੈਨੂੰ ਗੱਲ ਹੀ ਸੁਣਾ ਦਿੰਦਾ ਕਿ ਮੈਂ ਉੱਥੇ ਗਾਣਾ ਸੁਣਾਇਆ, 10 ਮਿੰਟ ਗਾਣਾ ਸੁਣਾਈ ਗਿਆ। 10 ਮਿੰਟ ਗਾਣਾ ਸੁਣਾਇਆ? ਮੈਂ ਭਾਜੀ ਗਾਣੇ ਖਤਮ ਹੋਣ ਤੋਂ ਬਾਅਦ ਲੋਕ ਬੈਠੇ ਰਹੇ, ਲੋਕ ਬੈਠੇ ਰਹੇ ਭਾਜੀ। ਇੰਨੀ ਵੀ ਸਹਿਣ ਸ਼ਕਤੀ ਚਾਹੀਦੀ ਹੈ? ਮੈਂ ਕਿਹਾ ਜਿਹਨੂੰ ਜਿਹਨੂੰ ਵਧੀਆ ਲੱਗਿਆ, ਮੈਂ ਕਿਹਾ ਤਾੜੀਆਂ ਮਾਰ ਦਿਓ ਭਾਜੀ। ਸਾਰੇ ਬੰਦਿਆਂ ਨੇ ਪਤਾ ਨਹੀਂ ਉੱਥੇ ਹੋਰ ਹੀ ਰਿਵਾਜ਼, ਮੈਂ ਮੂੰਹ 'ਤੇ ਤਾੜੀਆਂ ਮਾਰੀਆਂ। ਓ, ਪਤਾ ਨਹੀਂ ਕਿੱਥੋਂ ਦੇ ਰਿਵਾਜ਼। ਚਲੋ, ਪਿਆਰ ਬਹੁਤ ਦਿੰਦੇ ਲੋਕ, ਅਲੱਗ ਅਲੱਗ ਹੁੰਦੇ ਰੀਤੀ ਰਿਵਾਜ਼ ਬੰਦਿਆਂ ਦੇ, ਤਾਂ ਹੀ ਸ਼ੇਪ ਜੀ ਬਦਲੀ ਲੱਗਦੀ ਹੈ। ਸੱਜੇ ਪਾਸੇ ਜ਼ਿਆਦਾ ਤਾੜੀਆਂ ਪੈ ਗਈਆਂ ਹਨਾ, ਇੱਧਰ ਬਾਲਾ ਪਿਆਰ ਕਰਨ ਵਾਲੇ ਬੈਠੇ ਸੀ। ਇੱਕ ਰਾਈਟਰ ਲਈ ਭਾਜੀ ਕੀ ਜ਼ਰੂਰੀ ਹੈ? ਸਭ ਤੋਂ ਪਹਿਲਾਂ ਤਾਂ ਗੱਲ ਉੜਨੀ ਜ਼ਰੂਰੀ ਹੈ ਵੀਰੇ, ਉਹ ਤੁਹਾਡੇ 'ਚ ਗੁਣ ਹੈਗਾ। ਗੱਲ ਤਾਂ ਮੈਂ ਕਹਿੰਦਾ ਐਂ ਉੜਦੀ ਹੈ ਭਾਜੀ, ਮੈਂ ਤੁਹਾਨੂੰ ਦੱਸਾਂ। ਉੜਦੀ ਨਹੀਂ, ਉੜਦੀ ਉੜਦੀ ਮੇਰੀ ਉੱਡੀ ਜਾਂਦੀ ਹੈ। ਤੁਹਾਨੂੰ ਉੱਡੀ ਜਾਂਦੀ ਹੈ? ਕੋਈ ਲੰਘ ਜਾਂਦੀ ਹੈ, ਸਮਝ ਹੀ ਨਹੀਂ ਆਉਂਦੀ। ਵਧੀਆ ਰਾਈਟਰਾਂ ਨੂੰ ਕੋਈ ਕੋਈ ਸਮਝ ਸਕਦਾ ਨਾ ਭਾਈ। ਰਾਈਟਰ ਲਈ ਮੈਂ ਤੁਹਾਨੂੰ ਦੱਸਾਂ, ਇਹ ਉਹ ਭਾਜੀ ਪੇਸ਼ੈਂਸ ਬਹੁਤ ਜ਼ਰੂਰੀ ਹੈ। ਪੇਸ਼ੈਂਸ ਤਾਂ ਪੇਸ਼ੈਂਸ, ਮੈਂ ਕਹਿੰਦਾ ਇੰਨਾ ਪੇਸ਼ੈਂਸ ਹੋਣਾ ਚਾਹੀਦਾ। ਮੈਂ 10 ਸਾਲ ਤੋਂ ਪੰਜਾਬੀ ਇੰਡਸਟਰੀ 'ਚ ਕੰਮ ਕਰ ਰਿਹਾ, 10 ਸਾਲ ਤੋਂ ਇੰਨੇ ਗਾਣੇ ਦਿੱਤੇ, ਕਿਸੇ ਨੇ ਪਸੰਦ ਨਹੀਂ ਕੀਤੇ। ਪੇਸ਼ੈਂਸ ਦੇਖੋ ਕਿੰਨਾ ਪੇਸ਼ੈਂਸ ਭਾਜੀ। ਭਾਜੀ ਵਾਹ ਵਾਹ। ਮੈਂ ਪਿੱਛੇ ਗਾਣਾ ਸੁਣਾਇਆ ਸਿੰਗਰ ਨੂੰ, ਕਹਿੰਦਾ ਵਧੀਆ ਲੱਗਿਆ, ਮੈਂ ਕਿਹਾ ਫੋਨ ਕਰ ਦਿਓ। ਅੱਛਾ ਭਾਜੀ, ਮੈਂ ਕਹਿੰਦਾ 5 ਸਾਲ ਹੋ ਗਏ ਉਹਨੇ ਫੋਨ ਨਹੀਂ ਕੀਤਾ, ਇੰਨਾ ਪੇਸ਼ੈਂਸ। ਇਹ ਤਾਂ ਸਿੰਗਰ ਦਾ ਪੇਸ਼ੈਂਸ ਹੈ ਬਈ। ਹਾਂ, ਕੀ ਬਾਤ ਹੈ, ਸਿੰਗਰ ਦਾ ਵੀ ਪੇਸ਼ੈਂਸ ਹੈ ਭਾਜੀ, ਕੀ ਬਾਤ ਹੈ। ਸਿੰਗਰ ਦਾ ਪੇਸ਼ੈਂਸ ਹਜੇ ਤੱਕ ਰੱਖੀ ਬੈਠੇ ਨੇ ਤੇ ਸੋਚ ਰਹੇ ਨੇ ਹਜੇ ਟ੍ਰੈਂਡ ਹੀ ਨਹੀਂ ਆਇਆ ਉਸ ਚੀਜ਼ ਦਾ, ਕੀ ਬਾਤ ਹੈ, ਲੰਘ ਜਾਣੀ ਹੈ। ਰੁਕ ਜਾਓ, ਹਜੇ ਹੋਰ ਪੇਸ਼ੈਂਸ ਰੱਖੋ, 10-20 ਸਾਲ ਬਾਅਦ ਉਹ ਚੀਜ਼ ਟ੍ਰੈਂਡ 'ਚ ਆਉਣੀ ਹੈ। ਪੇਸ਼ੈਂਸ, ਪੇਸ਼ੈਂਸ ਰੱਖੋ, ਕੀ ਬਾਤ ਹੈ, ਪੇਸ਼ੈਂਸ, ਬਸ ਪੇਸ਼ੈਂਸ ਹੋਣਾ ਚਾਹੀਦਾ ਹਰ ਚੀਜ਼ 'ਚ, ਰਾਈਟਰ ਹੋਵੇ, ਸਿੰਗਰ ਹੋਵੇ, ਐਕਟਰ ਹੋਵੇ। ਬਿਲਕੁਲ ਭਾਜੀ, ਇੱਕ ਤੁਸੀਂ ਸਾਡੇ ਸ਼ਹਿਰ ਲਈ ਗਾਣਾ ਗਾਇਆ, ਮੈਂ ਤੁਹਾਨੂੰ ਹੋ ਗਿਆ ਬਠਿੰਡੇ ਵਾਲਿਆਂ ਨੂੰ। ਅੱਛਾ, ਤੁਸੀਂ ਬਠਿੰਡੇ ਤੋਂ? ਤੇ ਮੈਂ ਬਠਿੰਡੇ ਤੋਂ ਭਾਜੀ। ਕੀ ਬਾਤ ਹੈ, ਜਣਾ ਖਣਾ ਕਹਿੰਦਾ ਕਰਤੀ ਨਾ ਬਠਿੰਡੇ ਵਾਲੀ। ਹਾਂ, ਬਸ ਇਹੀ ਗੱਲ ਸੀ। ਸਾਡੇ ਕਾਲਜ 'ਚ ਵੀ ਬੜੇ ਛੇੜਦੇ ਬਠਿੰਡੇ ਵਾਲਿਆਂ ਨੂੰ, ਸਾਨੂੰ ਵੀ ਛੇੜ ਦਿੰਦੇ ਵੀ ਤੁਸੀਂ ਤਾਂ ਯਾਰ ਕੇਲਾ ਛਿੱਲ ਕੇ ਖਾਣ ਵਾਲੇ ਬੰਦੇ ਹੋ। ਉਹ ਮੈਂ ਕਹਿੰਦਾ ਬਨਾਨਾ ਸ਼ੇਕ ਦੀ ਖੋਜ ਹੀ ਉੱਥੋਂ ਹੀ ਹੈ, ਪੂਰਾ ਕੇਲਾ ਛਿੱਲ ਕੇ ਜਦੋਂ ਮਿਕਸ ਹੀ ਸੁੱਟਿਆ ਤੇ ਜਦੋਂ ਕੀਤਾ ਫੇਰ ਹੀ ਬਨਾਨਾ ਸ਼ੇਕ ਬਣਿਆ। ਬਸ ਫਿਰ ਅਸੀਂ ਗਾਣਾ ਕਰਤਾ, ਮੁੜ ਕੇ ਬਠਿੰਡੇ ਵਾਲੇ ਇੱਕ ਚੌੜੀ ਕਰਕੇ ਘੁੰਮਣ ਲੱਗੇ। ਕੀ ਬਾਤ ਹੈ, ਮੈਨੂੰ ਜਾਣ ਲੱਗੇ ਨੰਬਰ ਦੇ ਦਿਓ ਤੇ ਮੈਂ ਹੁਣ ਚੱਲਾਂ। ਬਿਲਕੁਲ, ਲੈ ਨੰਬਰ ਤੁਹਾਨੂੰ ਦੇ, ਨੰਬਰ ਦੇ ਦਿਓ, ਨੰਬਰ ਦੇ ਦਿਓ। ਇਹੋ ਜਿਹੇ ਰਾਈਟਰਾਂ ਦੀ ਤਾਂ ਸਾਨੂੰ ਬਹੁਤ ਲੋੜ ਹੈ। ਹਾਂਜੀ, ਪਤਾ ਕਿਉਂ ਨਵੇਂ ਨਵੇਂ
ਠੀਕ ਹੈ ਭਾਜੀ, ਨੰਬਰ ਕਾਲ ਜ਼ਰੂਰ ਕਰ, ਮੈਂ ਤੈਨੂੰ ਕਾਲ ਕਰੂੰਗਾ। ਇੱਧਰ ਉੱਧਰ ਮੈਂ ਬਾਰਡਰ ਟੱਪਦਾ ਰਹਿਣਾ, ਕਿਤੇ ਕੋਈ ਫੜ ਲੈ ਮੈਂ ਤੈਨੂੰ ਫੋਨ ਕਰੂੰਗਾ। ਬਸ ਇੱਕ ਗੱਲ ਦਾ ਧਿਆਨ ਰੱਖੋ, ਪਾਕਿਸਤਾਨ 'ਚ ਜਾ ਕੇ ਨਾ ਕਰਿਓ। ਕਿਉਂ ਭਾਜੀ? ਚਲੋ ਠੀਕ ਹੈ ਜੀ, ਆਪਾਂ ਪਾਕਿਸਤਾਨ ਵੱਲ ਨਹੀਂ ਜਾਂਦੇ, ਅਤੇ ਆਪਾਂ ਇੱਥੇ ਹੀ ਰਹਿਣਾ, ਠੀਕ ਹੈ ਨਾ? ਠੀਕ ਹੈ ਜੀ, ਠੀਕ ਹੈ। ਕਾਪੀ ਪੇਸਟ ਕਰਕੇ ਮੈਂ ਚੱਲਿਆ ਫਿਰ। ਓਕੇ, ਪਲੱਗ ਠੀਕ ਹੈ, ਯਾਦ ਰੱਖ। ਇਹ ਕੀ ਆਈਟਮ ਸੀ? ਸਰ ਇਹ ਪੈ ਜਾਂਦਾ। kapru.com ਪੰਜਾਬ ਦਾ ਇੱਕੋ ਇੱਕ ਯੂਥ ਪੋਰਟਲ, ਐਂਟਰਟੇਨਮੈਂਟ ਦਾ ਦੇਸੀ ਪੰਚ।